बिस्मिल्लाहिर्रहमानिर्रहीम, अस्सलाम वालेकुम जी। मैं तो यूट्यूब उम्मीद कर दिया कि तुम खैरियत हो गए ते तुसी देख रहे हो मैं यूट्यूब चैनल आमना शहजादी। ते मेरी दुआ वा तुसी जीते रहो, सदा हंसते रहो, हंसते रहो, शाद रहो, हमेशा बाल रहो। अगर सगा परेशानी आला ते अल्लाह दे हबीब दा सदके दूर रहे अल्लाह, मैं कुल काई नद कर बाज पे पाए अल्लाह, मैं सारे दे दिल मुराद पूरी करे आमीन सुमामीन। ते जड़े मेरे प्यारे भाई, मैं चल ते न्यू ने मैं चल सब्सक्राइब कीता गलत का चैनल, सब्सक्राइब कर दो, बेल आइकन दे बटन दबा दो ताकि हर वीडियो बाद सारी राज मेरे प्यारे बहन भाई तक पहुंच सके। ते चलो तुहाडे दुआ नाल लोग शुरू करदे आ। आइडिया भर के पकाने मजा आ जाएगा, ठीक हो गया। नाल वीवरां नाल शेयर कर दे अज दी रेसिपी की बना लगे। अज दी रेसिपी आ टीडिया, ठीक हो गया, ते करेले। करेले वगैरा आप अच्छे तरीके नाल साफ कर लेने, ठीक हो गया। बीज वगैरा इन्हों का आप ਬਾਹਰ ਕੱਢਤਾ ਵਾ ਤੇ ਹੁਣ ਆਪਾਂ ਚਲੋ ਜੀ ਹੁਣ ਆ ਟੀਨੀਆਂ ਵਾ ਇਹਨਾਂ ਚ ਆਪਾਂ ਦੇਖਦੇ ਹਾਂ ਕੀ ਕਰਦੇ ਹਾਂ। ਕੀ ਮੰਮਾ ਕੋਲ ਪੁੱਛਾਂਗੇ, ਠੀਕ ਆ। ਅੱਗੇ ਸਬਜ਼ੀ ਵਗੈਰਾ ਬਣਾਈ ਪਰ ਕਰੇਲੇ ਪਹਿਲੀ ਦਫ਼ਾ ਤੁਹਾਡੀ ਭੈਣ ਕਰੇਗੀ ਤੇ ਇਹਨੂੰ ਚਾਰ ਤਰੀਕਿਆਂ ਨਾਲ ਕੱਢਣਾ ਵਾ, ਠੀਕ ਹੋ ਗਿਆ। ਸ਼ਾਰਿਆਂ ਨਾਲ ਮੰਮਾ ਨਾਲ ਗੱਲ ਕਰਾਂਗੇ। ਚਲੋ ਇੱਕ ਦਫ਼ਾ ਬਿਸਮਿਲ੍ਲਾ, ਮਜ਼ੇ ਮਜ਼ੇ ਦਬਾਉਣਾ। ਚਾਰ ਦਫ਼ਾ ਕਟਿੰਗ ਹੋ ਗਿਆ, ਠੀਕ ਹੋ ਗਿਆ। ਦੇਖੋ ਦੇਖੋ ਗਾਈਸ, ਚਾਰ ਦਫ਼ਾ ਆਪਾਂ ਕਟਿੰਗ, ਇੱਕ ਦੋ ਦਫ਼ਾ ਕਟਿੰਗ ਹੋ ਗਿਆ, ਠੀਕ ਹੋ ਗਿਆ ਸਾਰੇ। ਹੁਣ ਆਪਾਂ ਇੱਦਾਂ ਹੀ ਕਟਿੰਗ ਕਰਨੇ ਆ। ਅਭੀ ਚਾਰ ਦਫ਼ਾ ਕਟਿੰਗ ਹੋ ਗਿਆ ਅੱਛੇ ਤਰੀਕੇ ਨਾਲ। ਅਤੇ ਆ ਕਰੇਲੇ ਆ, ਦੇਖੋ ਇਹ ਪਹਿਲਾਂ ਹੀ ਕਟਿੰਗ ਹੋਏ ਪਏ ਆ। ਇਹਨਾਂ 'ਚ ਕਿੱਦਾਂ ਮਸਾਲਾ ਭਰਨਾ ਵਾ ਇਹ ਵੀ ਤੁਹਾਨੂੰ ਦੱਸਾਂਗੇ, ਪਰ ਤੁਸੀਂ ਨਾਲ ਜੁੜੇ ਰਹਿਣਾ ਕਿਉਂਕਿ ਕਰੇਲੇ ਅੱਜ ਨਿਊ ਤਰੀਕੇ ਨਾਲ ਬਣਾਵਾਂਗੇ, ਠੀਕ ਹੋ ਗਿਆ। ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਤੁਹਾਡੀ ਭੈਣ ਬਣਾਉਣ ਲੱਗਿਆ ਨਾ, ਇਸ ਲਈ ਆਪਾਂ ਅੱਛੇ ਤਰੀਕੇ ਨਾਲ ਸਾਰੇ ਕੱਟ ਲੈਂਦੇ ਹਾਂ। ਆ ਜਾ ਬਿਸਮਿਲ੍ਲਾ, ਇਹ ਵੀ ਸਾਰੇ ਕੱਟੇ ਹੀ ਹੋਇਆ। ਆਹ ਦੇਖੋ ਆਹ ਕੀ ਚੀਜ਼ ਆ, ਪਿਆਜ਼। ਇਹ ਆਪਾਂ ਕੀ ਬਣਾ ਲੈਂਦੇ ਹਾਂ ਤੂੰ ਦੱਸ, ਕੋਈ ਆਈਡੀਆ ਆ? ਇੰਨਾ ਮੈਂ ਸਾਰਾ ਸਮਾਨ ਗਾਏ ਸਾਹਮਣੇ ਰੱਖਿਆ, ਬਸ ਮੈਨੂੰ ਸਮਝ ਆ ਜਾਣੀ ਚਾਹੀਦੀ। ਦੱਸ ਟੀਂਡੀਆਂ, ਹਾਂ ਕਰੇਲੇ, ਤੇ ਕਿੱਦਾਂ ਬਣਾਉਣ ਲੱਗਿਆ ਮੈਨੂੰ ਪਤਾ। ਜਬ ਕੱਟ ਕੇ ਕਿ ਭਰ ਕੇ? ਕੱਟ ਕੇ ਭਰ ਕੇ ਗਲਤ ਦੇਖਣਾ, ਚਾਰ ਪੀਸ ਮੇਰੇ ਵਾਸਤੇ ਨੀ ਕਿਤੇ ਕੇ ਕੱਟ ਕੇ ਬਣਾਉਣੇ ਆਪਾਂ। ਇੰਨਾ 'ਚ ਨਾ ਕੀ ਭਰਨਾ ਵਾ, ਮਸਾਲਾ ਬਣਾ ਕੇ ਇੱਥੇ। ਹੁਣ ਦੇਖੋ ਮਸਾਲਾ ਕਿੱਦਾਂ ਬਣਾਉਣਾ, ਠੀਕ ਹੈ। ਚਲੋ ਚਲੋ ਆਓ ਆਪਾਂ ਬਿਸਮਿਲ੍ਲਾ ਦੀ ਹੈਲਪ ਲਈਏ, ਤੇ ਸਾਡੀ ਤੇਰੀ ਕੋਈ ਮੈਂ ਹੈਲਪ ਚਾਹੀਦੀ ਹੈ ਤੇ ਕਰੇਗੀ? ਆਹ ਕਿਚਨ 'ਚ ਆ ਗਈ ਸਿੱਧਾ।
लसन मैं वो क्या ना मैं आप लोगों के साथ रह के व्लॉग ना बना के ना तो लसन कहने लग पर कहती थोम है मैं कहूँ थोम के ना फिर मैं क्या हाँ लसन या दिन थोम कही दे अच्छा खैर चलो हाँ पाँच दस काम करी गल्ला ना करी हाँ जी गाइस तानु क्या सीख रहे हैं अपन थोड़ा जो अलग तरीके से बनाने के थोड़ा मैं चलानी है स्टैंडर्ड गैस तो क्या ओपन द गैस वहाँ पर घी है जो इस्तेमाल करेंगे एक चम्मच फल भर के मैं कीड़ा पा दा वा तो दूसरा आप रख लें एक चम्मच इन्हें हमने एक दफा गर्म हो जब ठीक हो गया फिर तो अंदाज में अगे ही पा समझ तो गई हो गई मिर्चा टमाटर वगैरा अपना एकदम एक जगह च रख दिया सारा समान ना अदरक वगैरा लसन टमाटर मिर्चा एक रहने घी भी अपना गर्म हाँ जी गाइस हम करेला करेला पर वैसे जा सकते हैं गरम हो रहे हैं काफी नहीं हम वैसे एक तीन करेला ही एक दफा पाऊंगे ठीक हो गया बाद से पी लिया गया काम करेंगे यार ला खैर ही करे ਉੱਠਿਆ ਕੰਮ ਨਹੀਂ ਹੈ ਜਦੋਂ ਉਹਦੇ ਭਰ ਕੇ ਦਿਖਾਉਂਦੇ ਸੀ ਨਹੀਂ ਖਬਰ ਕਰਨਾ ਇਹਦੇ ਵਿੱਚ ਫਰਕ ਹੋ ਰਹੀ ਹੈ ਮੇਰੀ ਮਾਂ ਸਾਰਾ ਹੀ ਕਰਾਂਗੇ ਹਾਂਜੀ ਗਾਇਸ ਕਰੇਲੇ ਆਪਾਂ ਸਾਰੇ ਵਿੱਚ ਐਡ ਕਰਤੇ ਠੀਕ ਹੋ ਗਿਆ ਇਹਨਾਂ ਨੂੰ ਹੁਣ ਥੋੜ੍ਹੀ ਦੇਰ ਆਪਾਂ ਪਲੇਟ ਦਿੰਦੇ ਹਾਂ ਗਾਇਸ ਇਹਨਾਂ ਨੂੰ ਬਿਲਕੁਲ ਸਲੋ ਗੈਸ ਹੋਏ ਇਹਨਾਂ ਨੂੰ ਫਰਾਈ ਕਰਨਾ ਜਲ ਨਾ ਜਾਣ ਕਿਹੜਾ ਆਪਾਂ ਹਾਲੇ ਬਣਾਉਂਦੇ ਹਾਂ ਇਹਨਾਂ ਖਰਾਬ ਰੱਖਣਾ ਵਾ ਤਾਂ ਗੈਸ ਆਪਾਂ ਥੋੜ੍ਹੀ ਹੋ ਨਹੀਂ ਕਾਫੀ ਆਏਗੀ ਠੀਕ ਹੋ ਗਿਆ ਹੁਣ ਦੂਸਰਾ ਕੰਮ ਹੈ ਚੱਲੀ ਅੱਗੇ ਕੀ ਕਰਨਾ ਹਾਂਜੀ ਗਾਇਸ ਆਪਾਂ ਇੱਕ ਅੱਧਾ ਫਰਾਈ ਕੀਤਾ ਵਾ ਠੀਕ ਹੋ ਗਿਆ ਉਹਨੂੰ ਹੁਣ ਆਪਾਂ ਜੋੜੀ ਦੀ ਮਦਦ ਨਾਲ ਕੁੱਟਾਂਗੇ ਠੀਕ ਹੋ ਗਿਆ ਬਾਹਰ ਨਿਕਾਲਦੇ ਇਹਨਾਂ ਨੂੰ ਛੋੜ ਕੇ ਘੀ ਜਿਹੜਾ ਉਹ ਨਾਲ ਨਾ ਆਵੇ ਯਾਰ ਨੀਚੇ ਬੰਦ ਵੀ ਆ ਤੇ ਕੱਢ ਫੈਲ ਗਈ
ਇਹਨਾਂ ਗਰਮ ਹੀ ਆ, ਦੇਖ ਸਕਦੇ ਹੋ ਤੁਸੀਂ। ਹਾਂਜੀ ਗਾਇਸ, ਆਪਾਂ ਜਿਹੜੇ ਆ ਕਰੇਲੇ ਸਾਰੇ ਬਾਹਰ ਕੱਢਦੇ ਹਾਂ ਠੀਕ ਹੋ ਗਿਆ। ਹਾਂਜੀ ਗਾਇਸ, ਹੁਣ ਆਪਾਂ ਜਲਦੀ ਜਲਦੀ ਜਿਹੜੇ ਟੀਂਡੇ ਫਰਾਈ ਕਰ ਦਈਏ, ਇਹਨੂੰ ਆਪਾਂ ਨਾ ਚਿਮਟੇ ਨਾਲ ਰੱਖਾਂਗੇ ਤਾਂ ਕਿ ਗੀਰੇ ਆਪਣੇ ਉੱਪਰ ਨਾ ਆਏ। ਇਹ ਤਾਂ ਕਾਫੀ ਬੜੇ ਆਏ ਨੇ, ਗੀਰੇ ਫਿਰ ਥੋੜ੍ਹਾ ਪੈ ਗਏ। ਚਲੋ ਜੀ, ਸਾਰੇ ਵਿੱਚ ਆਪਾਂ ਐਡ ਕਰਦੇ ਹਾਂ। ਆਪਾਂ ਜਿਹੜੇ ਟੀਂਡੇ ਸੀਗੇ ਇਹ ਵੀ ਅੱਛੇ ਤਰੀਕੇ ਨਾਲ ਫਰਾਈ ਕਰ ਲਏ ਆ ਠੀਕ ਹੋ ਗਏ। ਕਰੇਲੇ ਫਰਾਈ ਹੋ ਗਏ, ਇਹ ਹੁਣ ਥੋੜ੍ਹੇ ਜਿਹੇ ਠੰਡੇ ਹੋ ਰਿਹਾ। ਤੁਹਾਨੂੰ ਜਿਹੜਾ ਪਿਆਜ਼ ਵਿੱਚ ਐਡ ਕਰਦੇ ਹਾਂ ਆਪਾਂ ਇੱਕ ਚਮਚ ਚੁੱਕੀ। ਚਲੋ ਹੁਣ ਆਪਾਂ ਵਿੱਚ ਪਿਆਜ਼ ਐਡ ਕਰਦੇ ਹਾਂ। ਹੁਣ ਆਪਾਂ ਵਿੱਚ ਲਸਣ ਐਡ ਕਰਦੇ ਹਾਂ। ਲਸਣ ਵੀ ਐਡ ਹੋ ਗਿਆ ਵਾ। ਇਹਨੂੰ ਆਪਾਂ ਅੱਛੇ ਤਰੀਕੇ ਨਾਲ ਫਰਾਈ ਕਰਦੇ ਹਾਂ। ਹੁਣ ਚੱਲਦੇ ਹਾਂ ਮਸਾਲਿਆਂ ਵੱਲ ਠੀਕ ਹੋ ਗਿਆ। ਜੀਰਾ ਮਸਾਲਾ ਵਿੱਚ ਐਡ ਕਰਦੇ ਹਾਂ ਇੱਕ ਇੱਕ ਚਮਚ। ਜੀਰਾ ਮਸਾਲਾ ਵਿੱਚ ਐਡ ਕਰਤਾ। ਹਾਂਜੀ ਗਾਇਸ, ਦੋ ਟਮਾਟਰ ਵਿੱਚ ਐਡ ਕਰਦੇ ਹਾਂ ਕੱਟ ਕੇ ਠੀਕ ਹੋ ਗਿਆ। ਜਿਹੜੀ ਆਪਾਂ ਮਿਰਚਾਂ ਨੂੰ ਅੱਛੇ ਤਰੀਕੇ ਨਾਲ ਪੀਸਿਆ ਸੀ, ਮਤਲਬ ਕੁੱਟਿਆ ਸੀਗਾ, ਹੁਣ ਵਿੱਚ ਉਹ ਐਡ ਕਰਦੇ ਹਾਂ। ਮਿਰਚਾਂ ਵਿੱਚ ਐਡ ਕਰਦੀਆਂ ਵਾ ਠੀਕ ਹੋ ਗਿਆ। ਇਹਨਾਂ ਨੂੰ ਹਿਲਾਉਂਦੇ ਹਾਂ ਆਪਾਂ। ਹਾਂਜੀ ਗਾਇਸ, ਹੁਣ ਵਿੱਚ ਹਲਦੀ ਐਡ ਕਰਦੇ ਹਾਂ। ਨਮਕ ਐਡ ਕਰਦੇ ਹਾਂ। ਹੁਣ ਇਹਨਾਂ ਨੂੰ ਹਿਲਾਉਂਦੇ ਹਾਂ। ਮੇਰੀ ਗੱਲ ਦੇਖ ਕੇ, ਗੱਲ ਦੇਣ ਚ ਰੱਖਿਓ, ਪਾਣੀ ਨਾ ਵਿੱਚ ਐਡ ਕਰਿਓ। ਇਹਨਾਂ ਵਿੱਚ ਸਾਰੀ ਮਿਹਨਤ ਆ, ਵਿੱਚ ਤੁਸੀਂ ਕਰੋ ਵੀ ਨਾ, ਬਸ ਇੱਕ ਪਾਣੀ ਨਾ ਐਡ ਕਰਿਓ। ਇਹਨੇ ਮਿਹਨਤ ਜਿਹੜੀ ਕੀਤੀ ਸਾਰੀ ਫਿਰ ਨਾ ਗਾਣਾ ਹੋ ਜਾਏ, ਪਾਣੀ ਨਹੀਂ ਐਡ ਕਰਨਾ। ਹਾਂਜੀ ਗਾਇਸ, ਹੁਣ ਆਪਾਂ ਕਰੇਲੇ ਜਿਹੜੇ ਆ ਉਹ ਭਰ ਲਿਆ, ਕਿਉਂਕਿ ਮਸਾਲਾ ਵਗੈਰਾ ਆਪਣਾ ਅੱਛੇ ਤਰੀਕੇ ਨਾਲ ਹੋ ਗਿਆ ਵਾ ਤਿਆਰ। ਮਸਾਲਾ ਐਡ ਕਰਕੇ ਫਿਰ ਦੇਖਦੇ ਹਾਂ ਅੱਗੇ ਹੋਰ ਇਹਨਾਂ ਨੂੰ ਕੀ ਕਰਨਾ ਵਾ ਤੇ ਕੀ ਨਹੀਂ। ਵੈਸੇ ਆਪਣਾ ਸਾਲਨ ਤਿਆਰ ਹੋ ਗਿਆ ਵਾ। ਹਾਂਜੀ ਗਾਇਸ, ਮਾਸ਼ਾਅੱਲਾ, ਆਪਦੀ ਰੈਸਿਪੀ ਆਪਣੀ ਮਾਸ਼ਾਅੱਲਾ ਬੜੇ ਅੱਛੇ ਤਰੀਕੇ ਨਾਲ ਹੋ ਗਈ ਆ ਤਿਆਰ। ਬੜੀ ਅੱਛੀ ਖੁਸ਼ਬੂ ਆ ਰਹੀ ਆ, ਬਹੁਤ ਮਿਹਨਤ ਹੋਈ ਸੀ, ਠੀਕ ਹੋ ਗਿਆ।
ਆਪਾਂ ਇਹਨੂੰ ਆਦੀ ਜਗ੍ਹਾ ਤੇ ਸ਼ਿਫਟ ਕਰ ਰਹੇ ਆ, ਠੀਕ ਹੋ ਗਿਆ? ਠੀਕ ਹੈ ਜੀ, ਕਰਦਾ ਹਾਂ ਜੀ। ਹੁਣ ਕਰਦੇ ਆ ਵੀਡੀਓ ਦਾ ਐਂਡ। ਅਗਰ ਮੇਰੇ ਪਿਆਰੇ ਭੈਣ ਭਾਈਆਂ ਨੂੰ ਮੇਰੀ ਵੀਡੀਓ ਅੱਛੀ ਲੱਗੇ, ਲਾਈਕ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਹਰ ਵੀਡੀਓ ਬਾਅਦ ਆਣੀ ਨਾਲ ਮੇਰੇ ਪਿਆਰੇ ਭੈਣ ਭਾਈ ਤੱਕ ਪਹੁੰਚ ਸਕੇ। ਮਿਲਾਂਗੇ ਅਗਲੀ ਵੀਡੀਓ ਚ।